ब्रेक तो स्वागत है सारे ही दर्शकों का। रुक करांगे वड्डी खबर दा। मूंगी किसानों लई पंजाब सरकार दे वल्लों वड्डा ऐलान किया गया। मूंगी की सरकारी खरीद 10 अगस्त तक वधा दी गई है। पहला 31 जुलाई तक खरीद होनी सी, तां मुख्यमंत्री भगवंत मान दे वल्लों ट्वीट दे राही इह ऐलान जो है वह किया गया। इत्थे दस दईए कि सरकारी खरीद बंद होण दे करके निजी खरीदार जो ने उह किसानों की लुट कर रहे सन। MSP दे नालों बेहद घट भाअ ते मूंगी की फसल वेचण नूं किसान मजबूर होए सन, जिस तों बाद एक अहम फैसला हुण मान सरकार नूं जो है वह लैना पिया। तां किसानां दे वल्लों सरकार दे वादा खिलाफी दे भी इल्जाम बीते कल लगाए गए। मूंगी किसानां लई हुण पंजाब सरकार दा इह वड्डा फैसला, वड्डा ऐलान, मूंगी दी सरकारी खरीद 10 अगस्त तक वधा दित्ती गई है। पहलां 31 जुलाई तक ही खरीद जो है वह होनी सी। दोस्तों किसान जो ने खासे नाराज भी नजर आए। किसानों का कहना सी कि एक तो उन्होंने बहुत ही घट भाव से जो है मूंगी खरीदी जा रही है, तो मुख्यमंत्री भगवंत मान के वालों ट्वीट राही हूँ ऐलान किया गया है सरकारी खरीद बंद होने करके निजी खरीददार जो ने वो किसानों की लुट कर रहे सन। तो ट्वीट देख पा रहे हो एक होर अहम फैसला लिया किसान भरावों की मांग से। मूंगी की सरकारी खरीद तरीक 31 जुलाई तो वधा के 10 अगस्त तक की गई है। किसान वीर मूंगी की फसल मंडियां च तय समय तक आसानी नाल वेच सकते हैं। खेती नूं लाहेवंद धंधा बनाने लई मेरी सरकार पूरी तरह वचनबद्ध है, तो मुख्यमंत्री मान दे वल्लों ट्वीट किया गया। दस दिए कि MSP नालों बेहद घट भाव ते मूंगी की फसल किसान जो ने वो वेचण नूं मजबूर सन। रविंदर मीत मेरे सहयोगी ज़्यादा जानकारी दे नाल ने। रविंदर मीत, लगातार किसानों के निराशा का आलम जो है वो रहा, जिस तों बाद किसान जो ने वो सरकार ते वादा खिलाफी दे इल्जाम लाउंदे भी नजर आए, ते हुण सरकार ने जो ये फैसला लिया की कुछ जानकारी जी? देखो हुण सरकार वल्लों ये फैसला लिया गया कि 31 जुलाई तो हुण जिहड़ी है तरीक मूंगी दी फसल दी खरीद सी ये वधा के 10 अगस्त तक कर दित्ती गई है। सरकार वल्लों ये अपील की गई थी कि किसान डाइवर्सिफिकेशन वल वधन, यानी कि बदलदियां फसलां बीजण वल वधन, ਤਾਂ ਉਹਦੇ ਚੱਲਦੇ ਪੰਜਾਬ ਦੇ ਵਿੱਚ ਬਹੁਤੇ ਕਿਸਾਨਾਂ ਨੇ ਮੂੰਗੀ ਦੀ ਫਸਲ ਬੀਜੀ। ਤਾਂ ਉਸ ਮੂੰਗੀ ਦੀ ਫਸਲ ਬੀਜਣ ਤੋਂ ਬਾਅਦ ਜਦੋਂ ਮੰਡੀਆਂ ਦੇ ਵਿੱਚ ਵਿਕਣੀ ਸ਼ੁਰੂ ਕੀਤੀ ਤਾਂ ਉਹ ਭਾਅ ਨਹੀਂ ਮਿਲਿਆ ਜੋ MSP ਦਾ ਰੇਟ ਸੀਗਾ। ਤਾਂ ਇਸ ਕਰਕੇ ਕਿਸਾਨ ਜਿਹੜੇ ਹੈਗੇ ਆ ਉਹ ਨਾਰਾਜ਼ਗੀ ਜ਼ਾਹਿਰ ਕੀਤੀ ਗਈ, ਕਿਉਂਕਿ 31 ਜੁਲਾਈ ਤੱਕ ਜਿਹੜਾ ਹੈਗਾ ਮੂੰਗੀ ਦੀ ਫਸਲ ਦੀ ਖਰੀਦ ਦਾ ਆਖਰੀ ਦਿਨ ਸੀਗਾ, ਜਿਹਦੇ ਕਰਕੇ ਹੁਣ ਜੋ ਕਿਸਾਨਾਂ ਕੋਲੇ ਮੂੰਗੀ ਦੀ ਫਸਲ ਪਈ ਆ ਉਹ ਪ੍ਰਾਈਵੇਟ ਕੰਪਨੀਆਂ ਕੋਲੇ ਵੇਚ ਗਏ, ਤਾਂ ਬਹੁਤ ਬੇਹੱਦ ਸਸਤੇ ਰੇਟਾਂ ਦੇ ਉੱਤੇ ਉਸ ਨੂੰ ਖਰੀਦਦੇ ਆ। ਤਾਂ ਇਸ ਕਰਕੇ ਦਿੱਕਤ ਕਿਸਾਨਾਂ ਨੂੰ ਆ ਰਹੀ ਸੀ ਕਿ ਸਾਡੇ ਤੋਂ ਇਹ ਫਸਲ ਬਿਜਵਾਈ ਗਈ ਆ ਤੇ ਉਸ ਤੋਂ ਬਾਅਦ ਹੁਣ ਸਰਕਾਰ ਖਰੀਦ ਨਹੀਂ ਕਰ ਰਹੀ। ਤਾਂ ਲਗਾਤਾਰ ਇਹ ਸ਼ਿਕਾਇਤਾਂ ਵੀ ਮਿਲਦੀਆਂ ਸੀ, ਤਾਂ ਹੁਣ ਸਰਕਾਰ ਵੱਲੋਂ 10 ਦਿਨ ਦਾ ਵਾਅਦਾ ਕੀਤਾ ਗਿਆ ਖਰੀਦ ਦੇ ਵਿੱਚ, 10 ਅਗਸਤ ਤੱਕ ਇਹ ਹੁਣ ਖਰੀਦ ਕੀਤੀ ਜਾਏਗੀ। ਲੇਕਿਨ ਆਪੋਜੀਸ਼ਨ ਵੀ ਸਵਾਲ ਚੱਕ ਰਹੀ ਹੈ ਕਿ ਸਰਕਾਰ ਜਿਸ ਤਰ੍ਹਾਂ ਦੇ ਵਾਅਦੇ ਕਰਦੀ ਆ ਤਾਂ ਉਹ ਪੂਰੇ ਨਹੀਂ ਕਰਦੀ। ਸਰਕਾਰ ਵੱਲੋਂ ਲੋਕਾਂ ਨਾਲ ਵਾਅਦਾ ਕੀਤਾ ਗਿਆ, ਕਿਸਾਨਾਂ ਦਾ ਵਾਅਦਾ ਕੀਤਾ ਗਿਆ ਕਿ ਤੁਸੀਂ ਮੂੰਗੀ ਬੀਜੋ ਅਸੀਂ ਖਰੀਦਾਂਗੇ, ਲੇਕਿਨ ਹੁਣ ਸਰਕਾਰ ਖਰੀਦ ਨਹੀਂ ਕਰ ਰਹੀ। ਕਿਸਾਨ ਜਥੇਬੰਦੀਆਂ ਵੱਲੋਂ ਵੀ ਇਸ ਮੁੱਦੇ ਨੂੰ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕੋਲੇ ਚੱਕਿਆ ਗਿਆ, ਤਾਂ ਉਸ ਤੋਂ ਬਾਅਦ ਸਰਕਾਰ ਨੇ ਮੰਥਨ ਕੱਲ ਤੋਂ ਬਾਅਦ ਕਰਨਾ ਸ਼ੁਰੂ ਕੀਤਾ ਗਿਆ ਤੇ ਅੱਜ 10 ਦਿਨ ਸਮਾਂ ਹੋਰ ਮੰਡੀਆਂ ਦੇ ਵਿੱਚ ਵਧਾ ਦਿੱਤਾ ਗਿਆ। ਬਿਲਕੁਲ ਰਵਿੰਦਰ ਮੀਤ, ਸਵਾਲ ਇਹ ਵੀ ਹੈ ਕਿ ਜਿਸ ਹਿਸਾਬ ਨਾਲ ਅੱਜ 3 ਤਰੀਕ ਹੋ ਚੁੱਕੀ ਹੈ ਔਰ 10 ਤੱਕ ਦਾ ਸਮਾਂ ਹੈ, ਯਾਨੀ 7 ਦਿਨ ਹਫ਼ਤੇ ਦਾ ਸਮਾਂ ਕਿਸਾਨਾਂ ਦੇ ਕੋਲ ਹੈ, ਕਿ ਲੱਗਦਾ ਹੈ ਕਿ ਇਸ ਹਫ਼ਤੇ ਦੇ ਅੰਦਰ ਅੰਦਰ ਕਿਸਾਨ ਜੋ ਨੇ ਉਹਨਾਂ ਨੂੰ ਮੂੰਗੀ ਦੀ ਫਸਲ ਉਹ ਵੇਚ ਪਾਉਣਗੇ ਔਰ ਲਾਹਾ ਮਿਲੇਗਾ ਕਿਉਂਕਿ ਨਮੀ ਦੀ ਮਾਤਰਾ ਜੋ ਹੈ ਉਹ ਵੀ ਪਾਈ ਜਾ ਰਹੀ ਹੈ? ਦੇਖੋ ਕਿਉਂਕਿ ਬਾਰਿਸ਼ ਵੀ ਲਗਾਤਾਰ ਹੋ ਰਹੀ ਆ ਤਾਂ ਫਸਲ ਦੀ ਸਾਂਭ ਸੰਭਾਈ ਦੀ ਵੀ ਇੱਕ ਦਿੱਕਤ ਕਿਸਾਨਾਂ ਨੂੰ ਫੇਸ ਕਰਨੀ ਪੈ ਰਹੀ ਆ। ਤਾਂ ਹੁਣ ਸਿਰਫ 7 ਦਿਨਾਂ ਦਾ ਸਮਾਂ ਹੈਗਾ, ਮਹਿਜ 7 ਦਿਨਾਂ ਦੇ ਵਿੱਚ ਹੁਣ ਕਿਸਾਨਾਂ ਨੇ ਇਹ ਫਸਲ ਮੰਡੀਆਂ ਤੱਕ ਪਹੁੰਚਾਉਣੀ ਹੈ ਤੇ ਉਸ ਤੋਂ ਬਾਅਦ ਵੇਚਣੀ ਆ, ਕਿਉਂਕਿ 31 ਜੁਲਾਈ ਤੱਕ ਆਖਰੀ ਸਮਾਂ ਸੀ ਤਾਂ 3 ਅਗਸਤ ਅੱਜ ਹੋ ਚੁੱਕਿਆ, 3 ਦਿਨ ਵਿੱਚ ਲਈ ਖਰਾਬ ਹੋ ਚੁੱਕੇ ਨੇ ਕਿਉਂਕਿ 31 ਜੁਲਾਈ ਤੋਂ ਬਾਅਦ ਖਰੀਦ ਬੰਦ ਹੋ ਚੁੱਕੀ ਸੀ। ਅਗਰ ਸਰਕਾਰ ਨੇ ਅਗਰ ਫੈਸਲਾ ਲੈਣਾ ਸੀ ਤਾਂ 31 ਤੋਂ ਬਾਅਦ ਹੀ ਇਹ ਫੈਸਲਾ ਵੀ ਦੇਖ ਲੈਂਦੇ ਤਾਂ ਕਿਸਾਨਾਂ ਕੋਲ ਸ਼ਾਇਦ 10 ਦਿਨ ਦਾ ਸਮਾਂ ਬਾਕੀ ਹੋਣਾ ਸੀ। ਲੇਕਿਨ ਹੁਣ ਇਹ ਪ੍ਰੋਸੈਸ ਸਿਰਫ 7 ਦਿਨਾਂ ਦੇ ਵਿੱਚ ਕਿਸਾਨਾਂ ਵੱਲੋਂ ਪੂਰਾ ਕੀਤਾ ਜਾਣਾ ਹੈ। ਨਮੀ ਦੀ ਇੱਕ ਸਮੱਸਿਆ ਹੈਗੀ ਆ ਕਿਉਂਕਿ ਬਾਰਿਸ਼ਾਂ ਦਾ ਜੋ ਟਾਈਮ ਚੱਲ ਰਿਹਾ, ਤਾਂ ਇਹਦੇ ਕਰਕੇ ਕਿਸਾਨਾਂ ਨੂੰ ਦਿੱਕਤਾਂ ਦਾ ਕਾਫ਼ੀ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਸਰਕਾਰ ਵੱਲੋਂ ਹੁਣ 7 ਦਿਨ ਦਾ ਸਮਾਂ ਇਸ ਦੇ ਲਈ ਜ਼ਰੂਰ ਦਿੱਤਾ ਗਿਆ, ਹੁਣ ਦੇਖਣਾ ਹੋਏਗਾ ਕਿ ਇਹ ਕਿਸਾਨਾਂ ਲਈ ਲਾਹੇਵੰਦ ਹੁੰਦਾ ਕਿ ਨਹੀਂ। ਬਿਲਕੁਲ ਸ਼ੁਕਰੀਆ ਰਵਿੰਦਰ ਮੀਤ ਤਮਾਮ ਜਾਣਕਾਰੀ ਲਈ। ਤਾਂ ਬਾਕੀ ਦੇ ਵਿੱਚ ਇਹ ਦੇਖਣਾ ਕਾਫ਼ੀ ਅਹਿਮ ਰਹੇਗਾ ਕਿ ਕਿਸਾਨ ਜੋ ਨੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਨੇ। ਹਾਲਾਂਕਿ ਸਰਕਾਰੀ ਖਰੀਦ ਬੰਦ ਹੋਣ ਦੇ ਕਰਕੇ ਨਿੱਜੀ ਖਰੀਦਦਾਰ ਜੋ ਨੇ ਉਹ ਕਿਸਾਨਾਂ ਦੀ ਲੁੱਟ ਕਰਦੇ ਹੋਏ ਬੀਤੇ ਦਿਨੀ ਜ਼ਰੂਰ ਨਜ਼ਰ ਆਏ, ਜਿਸੋ ਖਫਾ ਹੋਏ ਕਿਸਾਨ ਜੋ ਨੇ ਉਹ ਸਰਕਾਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਉਂਦੇ ਵੀ ਨਜ਼ਰ ਆਏ। ਵੇਲਾ ਹੋ ਗਿਆ ਛੋਟੇ ਵਕਫੇ ਦਾ, ਜਲਦ ਹਾਜ਼ਰ ਹੋਵਾਂਗੇ।